ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਇਸ ਖਾਸ ਪੇਸ਼ਕਸ਼ ਦੇ ਵਿੱਚ ਸਵਾਗਤ ਹੈ। ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਆਪਣੇ ਮੰਤਰੀ ਮੰਡਲ ਦੇ ਵਿੱਚ ਵੱਡੇ ਪੱਧਰ ਉੱਤੇ ਫੇਰ-ਬਦਲ ਕੀਤਾ ਗਿਆ। ਵੱਡੇ ਪੱਧਰ ਉੱਤੇ ਫੇਰ-ਬਦਲ ਤਾਂ ਕਰ ਦਿੱਤਾ ਗਿਆ, ਪਰ ਵਿਰੋਧੀਆਂ ਵੱਲੋਂ ਨਿਸ਼ਾਨੇ ਲਗਾਤਾਰ ਸਾਧੇ ਜਾ ਰਹੇ ਨੇ। ਕੋਈ ਇਨਐਕਸਪੀਰੀਅੰਸਡ ਟੀਮ ਦੱਸ ਰਿਹਾ, ਕੋਈ ਬਿਨਾਂ ਤਜਰਬੇ ਦੀ ਟੀਮ ਦੱਸ ਰਿਹਾ, ਕੋਈ ਸਵਾਲ ਉਠਾ ਰਿਹਾ ਹੈ ਕਿ ਇਹਨਾਂ ਲੋਕਾਂ ਨੂੰ ਕਿਉਂ ਮੰਤਰੀ ਦੇ ਅਹੁਦੇ ਦਿੱਤੇ ਗਏ ਨੇ ਤੇ ਜਿਹੜੇ ਮੰਤਰੀਆਂ ਤੋਂ ਅਹੁਦੇ ਖੋਏ ਵੀ ਗਏ ਨੇ ਉਹਨਾਂ ਨੂੰ ਸਟਿਲ ਕੈਬਨਿਟ ਦੇ ਵਿੱਚ ਜਗ੍ਹਾ ਕਿਉਂ ਦਿੱਤੀ ਗਈ ਹੈ। ਬਹੁਤ ਸਾਰੇ ਸਵਾਲ ਉੱਠੇ ਨੇ, ਪਰ ਹੁਣ ਉਹਨਾਂ ਦੇ ਵੱਲੋਂ ਜਦੋਂ ਅਸੀਂ ਫੇਰ ਬਦਲ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਵੱਲੋਂ ਰੱਖਿਆ ਮੰਤਰੀ ਦਾ, ਸਿਹਤ ਮੰਤਰੀ ਦਾ, ਵਿਦੇਸ਼ ਮੰਤਰੀ ਤੇ ਵਾਤਾਵਰਨ ਮੰਤਰੀ ਤੱਕ ਨੂੰ ਬਦਲ ਦਿੱਤਾ ਗਿਆ। ਤੀਜੀ ਵਾਰੀ ਭਾਵੇਂ ਸਰਕਾਰ ਬਣਾਉਣ ਦਾ ਮੌਕਾ ਪ੍ਰਧਾਨ ਮੰਤਰੀ ਨੂੰ ਮੰਨਿਆ ਜਸਟਿਨ ਟਰੂਡੋ ਨੂੰ ਮਿਲਿਆ, ਪਰ ਉਹ ਬਹੁਗਿਣਤੀ ਸਰਕਾਰ ਬਣਾਉਣ ਵਿੱਚ ਇੱਕ ਵਾਰ ਫਿਰ ਤੋਂ ਉੱਕ ਗਏ ਨੇ। ਟਰੂਡੋ ਨੇ ਆਪਣੇ 39 ਮੈਂਬਰੀ ਕੈਬਨਿਟ ਦਾ ਖੁਲਾਸਾ ਮੰਗਲਵਾਰ ਨੂੰ ਕੀਤਾ ਸੀ ਤੇ ਮੰਗਲਵਾਰ ਨੂੰ ਆਟਵਾ ਦੇ ਵਿੱਚ ਰੀਡੂ ਹਾਲ ਦੇ ਵਿੱਚ ਸਹੁੰ ਚੁੱਕ ਸਮਾਗਮ ਕੀਤਾ ਸੀ। ਪ੍ਰਧਾਨ ਮੰਤਰੀ ਦੇ ਅਹਿਮ ਮੰਤਰੀਆਂ ਵਿੱਚ ਲਿੰਗਕ ਸਮਾਨਤਾ ਇਸ ਵਾਰ ਵੀ ਨਜ਼ਰ ਆ ਰਹੀ ਹੈ ਤੇ ਇਸ ਵਾਰੀ ਜ਼ਿਆਦਾ ਜ਼ੋਰ ਰੀਜਨਲ ਵਿਕਾਸ ਏਜੰਸੀਜ਼ ਉੱਤੇ ਕੀਤਾ ਗਿਆ ਕਿ ਰੀਜਨ ਦਾ ਜਿਹੜਾ ਵਿਕਾਸ ਹੋਣਾ ਚਾਹੀਦਾ, ਰੀਜਨਲ ਵਿਕਾਸ ਹੋਣਾ ਚਾਹੀਦਾ। ਉਹਨਾਂ ਦੀਆਂ ਜਿਹੜੀਆਂ ਏਜੰਸੀਜ਼ ਹੈ ਉਹਨਾਂ ਉੱਤੇ ਕਿਸ ਤਰ੍ਹਾਂ ਦੇ ਨਾਲ ਪ੍ਰਭਾਵ ਪਾਇਆ ਜਾਵੇ, ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਉੱਤੇ ਕੰਮ ਕੀਤਾ ਜਾਵੇ, ਕਿਸ ਤਰ੍ਹਾਂ ਦੇ ਉੱਤੇ ਉਹਨਾਂ ਦਾ ਕੰਟਰੋਲ ਕੀਤਾ ਜਾਵੇ। ਇਸ ਵਾਰ ਕਈ ਕੈਬਨਿਟ ਭੂਮਿਕਾਵਾਂ ਨੇ, ਜਦਕਿ ਕਈ ਹੋਰਨਾਂ ਅਹੁਦਿਆਂ ਨੂੰ ਨਵੇਂ ਤੇ ਵੱਖਰੇ ਤੌਰ ਉੱਤੇ ਸ਼ਾਮਿਲ ਕਰਕੇ ਕਾਇਮ ਕੀਤਾ ਗਿਆ। ਸਿਰਫ ਤੇ ਸਿਰਫ 7 ਮੰਤਰੀਆਂ ਕੋਲ ਹੀ ਪਹਿਲਾਂ ਵਾਲੀਆਂ ਭੂਮਿਕਾਵਾਂ ਰਹਿ ਗਈਆਂ ਨੇ। ਇਸ ਤੋਂ ਪਹਿਲਾਂ ਅਸੀਂ ਵਿਰੋਧੀਆਂ ਦੀ ਗੱਲ ਕਰੀਏ ਕਿ ਵਿਰੋਧੀਆਂ ਦਾ ਕੀ ਕਹਿਣਾ ਜਦੋਂ ਕੈਬਨਿਟ ਦਾ ਗਠਨ ਹੋਇਆ, ਜਦੋਂ ਮੰਤਰੀਆਂ ਦੀ ਲਿਸਟ ਸਾਹਮਣੇ ਆਈ। ਉਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਪਣੇ ਕੈਬਨਿਟ ਦਾ ਐਲਾਨ ਕੀਤਾ ਤੇ ਕਈ ਅਹਿਮ ਬਦਲਾਅ ਕੀਤੇ। ਹਰਜੀਤ ਸੱਜਣ ਨੂੰ ਰੱਖਿਆ, ਕੈਰੋਲਿਨ ਬੈਨਟ ਨੂੰ ਕਰਾਊਨ ਇੰਡੀਜਨਸ ਰਿਲੇਸ਼ਨ, ਮਾਰਕ ਗਾਰਨੀਅਰ ਨੂੰ ਗਲੋਬਲ ਅਫੇਅਰਸ ਤੇ ਪੇਟੀ ਹਾਈਡੂ ਨੂੰ ਸਿਹਤ ਮੰਤਰਾਲਾ ਗਵਾਉਣਾ ਪਿਆ। ਸੱਜਣ ਦੀ ਮਿਲਟਰੀ ਦੇ ਵਿੱਚ ਜਿਨਸੀ ਬਦਸਲੂਕੀ ਦੇ ਮਾਮਲਿਆਂ ਨੂੰ ਹੈਂਡਲ ਕਰਨ ਦੇ ਤਰੀਕੇ ਤੇ ਲਗਾਤਾਰ ਨਿਖੇਧੀ ਹੋਈ ਸੀ ਤੇ ਹੁਣ ਇਹ ਅਹੁਦਾ ਅਨੀਤਾ ਆਨੰਦ ਨੂੰ ਸੌਂਪ ਦਿੱਤਾ ਗਿਆ। ਇਸ ਤੋਂ ਪਹਿਲਾਂ ਅਨੀਤਾ ਆਨੰਦ ਪ੍ਰੋਕਿਉਰਮੈਂਟ ਮੰਤਰੀ ਦੀ ਜ਼ਿੰਮੇਵਾਰੀ ਸੰਭਾਲ ਰਹੀ ਸੀ। ਅਨੀਤਾ ਆਨੰਦ ਦੇਸ਼ ਦੀ ਦੂਜੀ ਔਰਤ ਬਣ ਗਈ ਹੈ ਜਿਸ ਨੂੰ ਰੱਖਿਆ ਮੰਤਰੀ ਦੇ ਅਹੁਦੇ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਜੋਨਾਥਨ ਵਿਲਕਿਨਸਨ ਦੀ ਜਗ੍ਹਾ ਵਾਤਾਵਰਨ ਮੰਤਰੀ ਦੀ ਜ਼ਿੰਮੇਵਾਰੀ ਸਟੀਵਨ ਗਿਲਬਾਲਟ ਨੂੰ ਸੌਂਪੀ ਗਈ ਹੈ। ਜੋਨਾਥਨ ਵਿਲਕਿਨਸਨ ਨੂੰ ਹੁਣ ਨੈਚੁਰਲ ਰਿਸੋਰਸਸ ਮੰਤਰੀ ਬਣਾਇਆ ਗਿਆ। ਕੈਰੋਲਿਨ ਬੈਨਟ ਨੂੰ ਮੈਂਟਲ ਹੈਲਥ ਐਂਡ ਐਡਿਕਸ਼ਨ ਮੰਤਰਾਲਾ ਸੌਂਪਿਆ ਗਿਆ। ਪੇਟੀ ਹਾਈਡੂ ਹੁਣ ਇੰਡੀਜਨਸ ਸਰਵਿਸਿਜ਼ ਮੰਤਰੀ ਦੀ ਜ਼ਿੰਮੇਵਾਰੀ ਸੰਭਾਲਣਗੇ। ਨਵੇਂ ਕੈਬਨਿਟ ਦੇ ਵਿੱਚ 7 ਮੰਤਰੀਆਂ ਨੇ ਮੁੜ ਆਪਣੇ ਅਹੁਦੇ ਸੰਭਾਲੇ ਤੇ ਬਾਕੀ ਸਾਰੇ ਅਹੁਦਿਆਂ ਤੇ ਨਵੇਂ ਮੰਤਰੀਆਂ ਨੂੰ ਥਾਪਿਆ ਗਿਆ। ਆਓ ਦੇਖਣਾ ਕੀ ਕਹਿਣਾ ਹੈ ਜਸਟਿਨ ਟਰੂਡੋ ਦਾ। We have a team of familiar faces and new faces that are ready to put all their strengths, all their hard work towards delivering for Canadians in the coming years, continue to deliver on real change. There's a few things we know are top of mind for Canadians. First of all, ending the pandemic for good. Canada, as we all know, is a world leader on vaccination rates. But we're not out of this yet. We need to continue to remain vigilant, continue to support people struggling in places across the country, and continue to deliver on the priorities we laid out a few weeks ago on ending this pandemic. Whether it's vaccination mandates for federal public servants, whether it's moving forward to make sure that anyone getting on a plane or a train is fully vaccinated, we've moved forward on those. We continue to move forward with the provinces and territories on rolling out and paying for proof of vaccination certificates for both domestic use in the provinces but internationally as well. And we're also going to be moving forward with legislation to better protect healthcare workers from harassment and intimidation on their way into work. We have a solid team with experience, commitment, passion to serve this country. I can't wait to keep moving forward with them for everyone. Merci beaucoup tout le monde. Thank you very much everyone. ਸਹੁੰ ਚੁੱਕ ਸਮਾਗਮ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਮੀਡੀਆ ਦੇ ਰੂਬਰੂ ਹੋਏ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੋਂ ਪੁੱਛਿਆ ਗਿਆ ਕਿ ਚੋਣਾਂ ਦੇ ਨਤੀਜੇ ਪਿਛਲੀਆਂ ਚੋਣਾਂ ਤੋਂ ਕੋਈ ਬਹੁਤੇ ਵੱਖਰੇ ਨਹੀਂ ਸਨ ਤਾਂ ਅਜਿਹੇ ਵਿੱਚ ਕੈਬਨਿਟ ਵਿੱਚ ਇੰਨੀਆਂ ਤਬਦੀਲੀਆਂ ਕਿਉਂ ਕੀਤੀਆਂ ਗਈਆਂ। ਟਰੂਡੋ ਨੇ ਕਿਹਾ ਕਿ ਇਸ ਇਲੈਕਸ਼ਨ ਵਿੱਚ ਇੱਕ ਗੱਲ ਸਪਸ਼ਟ ਸੀ ਕਿ ਕੈਨੇਡੀਅਨ ਲੋਕ ਇਸ ਸਰਕਾਰ ਤੋਂ ਵੱਡੇ ਫੈਸਲਿਆਂ ਦੀ ਆਸ ਕਰ ਰਹੇ ਹਨ ਜਿਸ ਵਿੱਚ ਕਲਾਈਮੇਟ ਚੇਂਜ, ਰੀਕਨਸੀਲੀਏਸ਼ਨ,
ਅਤੇ ਇਕੋਨਮੀ ਦੇ ਪ੍ਰਸਾਰ ਤੇ ਇਸ ਵਿੱਚ ਸਾਰਿਆਂ ਦੀ ਸ਼ਮੂਲੀਅਤ ਜਿਹੇ ਮਸਲੇ ਸ਼ਾਮਲ ਹਨ। ਉਹਨਾਂ ਕਿਹਾ ਕਿ ਇਹਨਾਂ ਆਸਾਂ ਤੇ ਖਰੇ ਉਤਰਨ ਲਈ ਜੋ ਸਭ ਤੋਂ ਬਿਹਤਰ ਕੈਬਨਿਟ ਚੁਣਿਆ ਜਾ ਸਕਦਾ ਸੀ ਉਸ ਦੀ ਚੋਣ ਕੀਤੀ ਗਈ ਹੈ ਕਿ ਸਭ ਤੋਂ ਬਿਹਤਰ ਸਭ ਤੋਂ ਵਧੀਆ ਕੈਬਨਿਟ ਦੀ ਚੋਣ ਸਾਡੇ ਵੱਲੋਂ ਕੀਤੀ ਗਈ ਹੈ। ਉਹਨਾਂ ਆਖਿਆ ਕਿ ਇੱਕ ਤਾਜ਼ਾ ਟੀਮ ਕੰਮ ਲਈ ਤਿਆਰ ਹੈ ਤੇ ਉਹ ਇਸ ਟੀਮ ਦੇ ਲਈ ਬੇਹੱਦ ਉਤਸ਼ਾਹਿਤ ਹਨ। On the contrary, I think one of the things we saw very clearly in this election was that Canadians are expecting big things to be done by Parliament and by this government, whether it's continuing to step up even more and faster on the fight against climate change, whether it's moving forward in even more concrete and tangible ways on the path of reconciliation, or whether it's looking at what it really means to build back better and ensure that as we grow our economy, everyone gets included. These are no small tasks. These are the things that Canadians expect us to do. And with a refreshed and reinvigorated team around me, I'm really excited about what we're going to be able to accomplish for Canadians. And I know that this team is raring to go. ਤੇ ਜ਼ਾਹਿਰ ਜਿਹੀ ਗੱਲ ਹੈ ਕਿ ਵਿਰੋਧੀਆਂ ਨੇ ਵੀ ਇਸ ਤੇ ਆਪਣੀ ਟਿੱਪਣੀ ਕੀਤੀ ਹੈ। ਕੰਜ਼ਰਵੇਟਿਵ ਲੀਡਰ ਐਰਨ ਅਟੂਲ ਨੇ ਨਵੀਂ ਕੈਬਨਿਟ ਬਾਰੇ ਤਿੱਖੀ ਟਿੱਪਣੀ ਕਰਦਿਆਂ ਕਿਹਾ ਕਿ ਜਸਟਿਨ ਟਰੂਡੋ ਨੇ ਆਪਣੀ ਕੈਬਨਿਟ ਵਿੱਚ ਅਜਿਹੇ ਲੋਕ ਸ਼ਾਮਲ ਕੀਤੇ ਜਿਨ੍ਹਾਂ ਵਿੱਚ ਜ਼ਿਆਦਾਤਰ ਤਜਰਬਾਹੀਨ ਹਨ। ਇਨਐਕਸਪੀਰੀਐਂਸਡ ਪਰਸਨ ਦੱਸਿਆ ਗਿਆ। ਉਹਨਾਂ ਆਖਿਆ ਕਿ ਅਜਿਹੇ ਲੋਕਾਂ ਦੀ ਚੋਣ ਮੁਲਕ ਦੀ ਏਕਤਾ ਤੇ ਇਕੋਨਮਿਕ ਰਿਕਵਰੀ ਦੇ ਲਈ ਖਤਰਾ ਹੈ। ਨਵੀਂ ਕੈਬਨਿਟ ਦੇ ਗਠਨ ਤੋਂ ਪਹਿਲਾਂ ਕੈਨੇਡੀਅਨ ਫੌਜ ਵਿੱਚ ਜਿਨਸੀ ਸ਼ੋਸ਼ਣ ਦੇ ਕਈ ਮਾਮਲਿਆਂ ਦੇ ਉਜਾਗਰ ਹੋਣ ਦੇ ਮੱਦੇਨਜ਼ਰ ਐਰਨ ਅਟੂਲ ਨੇ ਹਰਜੀਤ ਸੱਜਣ ਨੂੰ ਡਿਫੈਂਸ ਮਿਨਿਸਟਰੀ ਤੋਂ ਹਟਾਉਣ ਦੀ ਮੰਗ ਕੀਤੀ ਸੀ। ਅਟੂਲ ਨੇ ਸੋਮਵਾਰ ਨੂੰ ਯਾਨੀ ਕਿ ਸਹੁੰ ਚੁੱਕ ਸਮਾਗਮ ਤੋਂ ਇੱਕ ਦਿਨ ਪਹਿਲਾਂ ਇੱਕ ਬਿਆਨ ਦੇ ਵਿੱਚ ਕਿਹਾ ਸੀ ਹਰਜੀਤ ਸੱਜਣ ਨੂੰ ਕੈਬਨਿਟ ਤੋਂ ਹੀ ਬਾਹਰ ਕਰ ਦਿੱਤਾ ਜਾਣਾ ਚਾਹੀਦਾ, ਪਰ ਫਿਲਹਾਲ ਹਰਜੀਤ ਸਿੰਘ ਸੱਜਣ ਨੂੰ ਦੂਜਾ ਅਹੁਦਾ ਦੇ ਦਿੱਤਾ ਗਿਆ। ਭਾਵੇਂ ਹਰਜੀਤ ਸੱਜਣ ਨੂੰ ਰੱਖਿਆ ਮੰਤਰਾਲੇ ਤੋਂ ਪਾਸੇ ਕਰ ਦਿੱਤਾ ਗਿਆ, ਪਰ ਉਹਨਾਂ ਨੂੰ ਮਿਨਿਸਟਰ ਆਫ ਇੰਟਰਨੈਸ਼ਨਲ ਡਿਵੈਲਪਮੈਂਟ ਤੇ ਪੈਸੀਫਿਕ ਇਕਨੋਮਿਕ ਡਿਵੈਲਪਮੈਂਟ ਕੈਨੇਡਾ ਵਿਭਾਗ ਦਾ ਜ਼ਿੰਮਾ ਸੌਂਪਿਆ ਗਿਆ। ਤੇ ਉਧਰ ਓਨਟਾਰੀਓ ਦੇ ਓਕਵਿਲ ਸ਼ਹਿਰ ਤੋਂ ਮੈਂਬਰ ਪਾਰਲੀਮੈਂਟ ਤੇ ਸਾਬਕਾ ਪਬਲਿਕ ਸਰਵਿਸਿਜ਼ ਐਂਡ ਪ੍ਰੋਕਿਉਰਮੈਂਟ ਮਿਨਿਸਟਰ ਅਨੀਤਾ ਆਨੰਦ ਦੇ ਵੱਲੋਂ ਰੱਖਿਆ ਮੰਤਰਾਲੇ ਦਾ ਕਾਰਜਭਾਰ ਸੰਭਾਲਿਆ ਗਿਆ। ਮੈਲਨੀ ਜੋਲੀ ਨੂੰ 2018 ਦੇ ਵਿੱਚ ਅਖੌਤੇ ਨੈਟਫਲਿਕਸ ਟੈਕਸ ਦੇ ਨਾਲ ਨਜਿੱਠਣ ਦੇ ਮਾਮਲੇ ਵਿੱਚ ਆਲੋਚਨਾ ਦੇ ਚੱਲਦਿਆਂ ਹੈਰੀਟੇਜ ਮਿਨਿਸਟਰ ਤੋਂ ਹਟਾ ਕੇ ਟੂਰਿਜ਼ਮ ਮਿਨਿਸਟਰ ਬਣਾ ਦਿੱਤਾ ਗਿਆ ਸੀ, ਪਰ ਨਵੀਂ ਕੈਬਨਿਟ ਵਿੱਚ ਉਹਨਾਂ ਨੂੰ ਇੱਕ ਬਹੁਤ ਹੀ ਅਹਿਮ ਅਹੁਦਾ ਦਿੱਤਾ ਗਿਆ, ਕੈਨੇਡਾ ਦੀ ਨਵੀਂ ਫੋਰਨ ਅਫੇਅਰਸ ਮਿਨਿਸਟਰ ਦਾ। ਕੈਨੇਡਾ ਦੇ ਲਈ ਫੋਰਨ ਅਫੇਅਰ ਸਭ ਤੋਂ ਇੰਪੋਰਟੈਂਟ ਹਨ। ਦੂਜੇ ਦੇਸ਼ਾਂ ਦੇ ਨਾਲ ਕਿਸ ਤਰ੍ਹਾਂ ਦੇ ਸੰਬੰਧ ਹੋਣ, ਸੋ ਬਹੁਤ ਅਹਿਮ ਅਹੁਦਾ ਉਹਨਾਂ ਨੂੰ ਦਿੱਤਾ ਗਿਆ। ਤੇ ਅਟੂਲ ਨੇ ਕੌਮੀ ਏਕਤਾ ਨੂੰ ਖਤਰਾ ਵਾਲਾ ਇਸ਼ਾਰਾ ਨਵੇਂ এনवायरमेंट ਮਿਨਿਸਟਰ ਸਟੀਵਨ ਗਿਲਬੋਰਟ ਦੇ ਵੱਲ ਕੀਤਾ। ਸਟੀਵਨ ਕਿਊਬੈਕ ਦੇ ਨਾਮਵਰ ਕਲਾਈਮੇਟ ਕਾਰਕੁਨ ਰਹੇ ਨੇ। ਕੰਜ਼ਰਵੇਟਿਵਸ ਦਾ ਕਹਿਣਾ ਹੈ ਕਿ ਸਟੀਵਨ ਗਿਲਬੋਰਟ ਦਾ এনवायरमेंट ਮਿਨਿਸਟਰ ਬਣਨਾ ਇਸ ਗੱਲ ਦੀ ਤਸਦੀਕ ਹੈ ਕਿ ਜਸਟਿਨ ਟਰੂਡੋ ਤੇਲ ਤੇ ਗੈਸ ਸੈਕਟਰ ਦੇ ਵਿਰੋਧੀ ਨੇ, ਜਿਹੜਾ ਸੈਕਟਰ ਹਜ਼ਾਰਾਂ ਨੌਕਰੀਆਂ ਦੀ ਬੁਨਿਆਦ ਹੈ ਤੇ ਸਰਕਾਰੀ ਖਜ਼ਾਨੇ ਵਿੱਚ ਹਰ ਸਾਲ ਕਈ ਬਿਲੀਅਨ ਡਾਲਰ ਜਮ੍ਹਾਂ ਕਰਦਾ ਹੈ। ਰਾਜਨੀਤੀ ਵਿੱਚ ਆਉਣ ਤੋਂ ਪਹਿਲਾਂ ਸਟੀਵਨ ਗਿਲਬੋਰਟ ਨੇ ਐਕੁਏਟਰ ਨਾਂ ਦੀ ਇੱਕ ਵਾਤਾਵਰਣ ਸੰਬੰਧੀ ਸੰਸਥਾ ਦੀ ਸਥਾਪਨਾ ਕੀਤੀ ਸੀ ਤੇ ਉਹ ਗ੍ਰੀਨ ਪੀਸ ਦੇ ਕਿਊਬੈਕ ਚੈਪਟਰ ਦੇ ਵੀ ਡਾਇਰੈਕਟਰ ਰਹਿ ਚੁੱਕੇ ਨੇ। ਗ੍ਰੀਨ ਪੀਸ ਦੇ ਨਾਲ ਜੁੜੇ ਹੋਣ ਦੇ ਦੌਰਾਨ ਸਟੀਵਨ ਗਿਲਬੋਰਟ ਨੂੰ 340 ਮੀਟਰ ਇੱਕ ਟਾਵਰ ਤੇ ਚੜ੍ਹਨ ਕਰਕੇ ਗ੍ਰਿਫਤਾਰ ਕੀਤਾ ਗਿਆ ਸੀ। ਸਟੀਵਨ ਇੱਕ ਬੈਨਰ ਲੈ ਕੇ ਇਸ ਟਾਵਰ ਤੇ ਚੜ੍ਹ ਗਏ ਸਨ ਜਿਸ ਉੱਪਰ ਕੈਨੇਡਾ ਤੇ ਅਮਰੀਕਾ ਨੂੰ ਕਲਾਈਮੇਟ ਦਾ ਕਾਤਲ ਲਿਖਿਆ ਹੋਇਆ ਸੀ। ਇਸ ਨਾਫਰਮਾਨੀ ਦਾ ਮਕਸਦ ਕੈਨੇਡਾ ਤੇ ਯੂਐਸ ਦੇ ਕਿਓਟੋ ਪ੍ਰੋਟੋਕਾਲ ਕਲਾਈਮੇਟ ਸਮਝੌਤੇ ਬਾਬਤ ਕਥਿਤ ਸੁਸਤ ਰਵੱਈਏ ਨੂੰ ਉਜਾਗਰ ਕਰਨਾ ਸੀ। ਸਟੀਵਨ ਗਿਲਬੋਰਟ ਪਾਈਪਲਾਈਨ ਦੀ ਉਸਾਰੀ ਦੇ ਵੀ ਕੱਟੜ ਵਿਰੋਧੀ ਰਹੇ ਨੇ, ਜਿਸ ਵਿੱਚ ਟ੍ਰਾਂਸ ਮਾਊਂਟੇਨ ਪਾਈਪਲਾਈਨ ਵੀ ਸ਼ਾਮਲ ਹੈ। ਫਿਲਹਾਲ ਇੱਕ ਕਰਾਊਨ ਕਾਰਪੋਰੇਸ਼ਨ ਇੱਕ ਸਰਕਾਰੀ ਕੰਪਨੀ ਟ੍ਰਾਂਸ ਮਾਊਂਟੇਨ ਪਾਈਪਲਾਈਨ ਦੇ ਵਿਸਤਾਰ ਦਾ ਕੰਮ ਕਰ ਰਹੀ ਹੈ। ਗ੍ਰੀਨ ਪੀਸ ਨੇ ਗਿਲਬੋਰਟ ਦੇ ਮੰਤਰੀ ਬਣਨ ਤੇ ਖੁਸ਼ੀ ਪ੍ਰਗਟਾਉਂਦਿਆਂ ਕਿਹਾ ਕਿ ਉਹ ਗਿਲਬੋਰਟ ਨੂੰ ਚੰਗੀ ਤਰ੍ਹਾਂ ਜਾਣਦੇ ਹਨ ਕਿ ਮੁੱਦਾ ਕੀ ਹੈ ਤੇ ਦਾਅ ਤੇ ਕੀ ਲੱਗਿਆ ਹੋਇਆ। ਟਰੂਡੋ ਨੇ 2019 ਵਿੱਚ ਇਹ ਕਹਿ ਕੇ ਗਿਲਬੋਰਟ ਦੇ ਲਿਬਰਲ ਪਾਰਟੀ ਉਮੀਦਵਾਰ ਐਲਾਨੇ ਜਾਣ ਦੀ ਸਫਾਈ ਦਿੱਤੀ ਸੀ ਕਿ ਲਿਬਰਲ ਪਾਰਟੀ ਕਈ ਮੁੱਦਿਆਂ ਤੇ ਵੱਖਰੇ ਵਿਚਾਰ ਰੱਖਣ ਵਾਲਿਆਂ ਦਾ ਵੀ ਸਵਾਗਤ ਕਰਦੀ ਹੈ। ਟ੍ਰਾਂਸ ਮਾਊਂਟੇਨ ਪਾਈਪਲਾਈਨ ਦੀ ਕੰਸਟਰਕਸ਼ਨ ਜਾਰੀ ਹੈ ਤੇ BC ਤੇ ਅਲਬਰਟਾ ਦੇ ਵਿੱਚ 9400 ਤੋਂ ਵੀ ਵੱਧ ਲੋਕ ਇਸ ਪ੍ਰੋਜੈਕਟ ਕਰਕੇ ਰੁਜ਼ਗਾਰ ਨਾਲ ਜੁੜੇ ਹੋਏ ਨੇ। ਹੁਣ ਇਸ ਤੋਂ ਇਲਾਵਾ
ਓਟੂਲ ਨੇ ਮੁਲਕ ਦੀ ਕੋਵਿਡ ਤੋਂ ਇਕਨੋਮਿਕ ਰਿਕਵਰੀ ਨੂੰ ਲੈ ਕੇ ਚਿੰਤਾ ਦਾ ਇਜ਼ਹਾਰ ਕੀਤਾ ਹੈ। ਉਹਨਾਂ ਕਿਹਾ ਕਿ ਟਰੂਡੋ ਦੀ ਕੈਬਨਿਟ ਕੋਵਿਡ ਸੰਬੰਧਿਤ ਮਸਲਿਆਂ ਦੇ ਨਾਲ ਨਜਿੱਠਣ ਦੇ ਯੋਗ ਨਹੀਂ ਹੈ। ਹਾਲਾਂਕਿ ਕੰਜ਼ਰਵੇਟਿਵ ਲੀਡਰ ਖੁਦ ਇਹ ਦੱਸਣ ਦੇ ਲਈ ਸੰਕੋਚ ਕਰ ਰਹੇ ਨੇ ਕਿ ਉਹਨਾਂ ਦੇ ਖੁਦ ਦੇ ਐਮਪੀਜ਼ ਨੇ ਵੈਕਸੀਨੇਸ਼ਨ ਲਗਵਾਈ ਹੈ ਜਾਂ ਨਹੀਂ। ਉਹਨਾਂ ਦੀ ਖੁਦ ਦੀ ਜੋ ਕੈਬਨਿਟ ਹੈ ਜਾਂ ਖੁਦ ਦੇ ਉਹਨਾਂ ਦੇ ਐਮਪੀ ਨੇ ਉਹ ਕੋਵਿਡ ਨਾਲ ਸੰਬੰਧਿਤ ਮਾਮਲਿਆਂ ਦੇ ਨਾਲ ਕਿਸ ਤਰ੍ਹਾਂ ਨਜਿੱਠਣ ਦੇ ਯੋਗ ਨੇ। ਉਹਨਾਂ ਨੇ ਟਰੂਡੋ ਦੀ ਕੈਬਨਿਟ ਨੂੰ ਅਯੋਗ ਦੱਸਿਆ। ਮਹਿੰਗਾਈ ਦੇ 25 ਸਾਲਾਂ ਦੇ ਰਿਕਾਰਡ ਅੰਕੜੇ, ਗੈਸ ਤੇ ਗਰੋਸਰੀ ਦੀਆਂ ਕੀਮਤਾਂ ਦੇ ਵਿੱਚ ਵਾਧਾ, ਅਸਮਾਨ ਛੂਹਦੀਆਂ ਘਰਾਂ ਦੀਆਂ ਕੀਮਤਾਂ, ਕਾਰੋਬਾਰਾਂ ਨੂੰ ਸਪਲਾਈ ਵਿੱਚ ਆਉਂਦੀਆਂ ਦਿੱਕਤਾਂ। ਅੱਜ ਦੀ ਨਵੀਂ ਕੈਬਨਿਟ ਤੋਂ ਇਹ ਸਪਸ਼ਟ ਹੋ ਗਿਆ ਕਿ ਟਰੂਡੋ ਸਰਕਾਰ ਇਹਨਾਂ ਮਸਲਿਆਂ ਤੇ ਕੈਨੇਡਾ ਦੀਆਂ ਆਰਥਿਕ ਚੁਣੌਤੀਆਂ ਦੇ ਨਾਲ ਨਜਿੱਠਣ ਦੇ ਲਈ ਸੰਜੀਦਾ ਨਹੀਂ ਹੈ। ਇਹ ਕਹਿਣਾ ਹੈ ਕੰਜ਼ਰਵੇਟਿਵ ਲੀਡਰ ਦਾ। ਤੇ ਦੂਜੀ ਵਿਰੋਧੀ ਪਾਰਟੀ ਐਨਡੀਪੀ ਦੀ ਗੱਲ ਕਰ ਲੈਂਦੇ ਆ। ਐਨਡੀਪੀ ਦੇ ਲੀਡਰ ਜਗਮੀਤ ਸਿੰਘ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਵੀ ਨਵੀਂ ਕੈਬਨਿਟ ਬਾਰੇ ਨਮੋਸ਼ੀ ਦਾ ਇਜ਼ਹਾਰ ਕੀਤਾ। ਉਹਨਾਂ ਨੇ ਕੈਰੋਲਿਨ ਬੈਨਟ ਤੇ ਮਾਰਕ ਮਿਲਰ ਨੂੰ ਕੈਬਨਿਟ ਵਿੱਚ ਸ਼ਾਮਿਲ ਕੀਤੇ ਜਾਣ ਦੀ ਆਲੋਚਨਾ ਕੀਤੀ। ਮੂਲ ਨਿਵਾਸੀ ਮਾਮਲਿਆਂ ਦੀ ਮਿਨਿਸਟਰ ਕੈਰੋਲਿਨ ਬੈਨਟ ਨੂੰ ਮਿਨਿਸਟਰ ਆਫ ਮੈਂਟਲ ਹੈਲਥ ਐਂਡ ਐਡਿਕਸ਼ਨਸ ਤੇ ਐਸੋਸੀਏਟ ਮਿਨਿਸਟਰ ਆਫ ਹੈਲਥ ਦਾ ਕਾਰਜਭਾਰ ਸੌਂਪਿਆ ਗਿਆ ਤੇ ਮਾਰਕ ਮਿਲਰ ਨਵੇਂ ਕਰਾਊਨ ਇੰਡੀਜਨਸ ਰਿਲੇਸ਼ਨ ਮਿਨਿਸਟਰ ਬਣੇ ਨੇ। ਫਰਸਟ ਨੇਸ਼ਨ ਬੱਚਿਆਂ ਨੂੰ ਮੁਆਵਜ਼ਾ ਦਿੱਤੇ ਜਾਣ ਦੇ ਅਦਾਲਤੀ ਨਿਰਦੇਸ਼ਾਂ ਦੇ ਖਿਲਾਫ ਮਿਲਰ ਤੇ ਬੈਨਟ ਅਧੀਨ ਆਉਂਦੇ ਮੰਤਰਾਲੇ ਨੇ ਅਦਾਲਤ ਵਿੱਚ ਅਪੀਲ ਕੀਤੀ ਸੀ। ਐਨਡੀਪੀ ਲਿਬਰਲ ਸਰਕਾਰ ਦੇ ਇਸ ਫੈਸਲੇ ਦੀ ਤਿੱਖੀ ਆਲੋਚਨਾ ਕਰਦੀ ਰਹੀ ਹੈ। ਹਿਊਮਨ ਰਾਈਟਸ ਟ੍ਰਿਬਿਊਨਲ ਨੇ ਫੈਡਰਲ ਸਰਕਾਰ ਨੂੰ ਫਰਸਟ ਨੇਸ਼ਨ ਦੇ ਤਕਰੀਬਨ 50,000 ਬੱਚਿਆਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਪ੍ਰਤੀ ਬੱਚਾ $40,000 ਦਾ ਮੁਆਵਜ਼ਾ ਦੇਣ ਦੇ ਨਿਰਦੇਸ਼ ਦਿੱਤੇ ਸਨ। ਫੈਡਰਲ ਸਰਕਾਰ ਨੇ ਟ੍ਰਿਬਿਊਨਲ ਦੇ ਇਸ ਫੈਸਲੇ ਦੇ ਖਿਲਾਫ ਅਪੀਲ ਕੀਤੀ ਸੀ। ਜਗਮੀਤ ਸਿੰਘ ਦਾ ਕਹਿਣਾ ਹੈ ਕਿ ਪਾਰਲੀਮੈਂਟ ਦੇ ਅਗਲੇ ਸੈਸ਼ਨ ਦੇ ਦੌਰਾਨ ਪੇਡ ਸਿਕ ਲੀਵ ਲਾਗੂ ਕਰਨਾ, ਹੈਲਥ ਕੇਅਰ ਫੰਡਿੰਗ ਵਧਾਉਣਾ, ਨੈਸ਼ਨਲ ਚਾਈਲਡ ਕੇਅਰ ਤੇ ਫਾਰਮਾ ਕੇਅਰ ਪਲਾਨ ਲਿਆਉਣਾ ਮੁੱਖ ਤਰਜੀਹਾਂ ਹਨ। ਉਹਨਾਂ ਇਸ ਗੱਲ ਦੀ ਫਿਕਰ ਜਤਾਈ ਕਿ ਨਵੀਂ ਕੈਬਨਿਟ ਇਸ ਸਭ ਨੂੰ ਯਕੀਨੀ ਬਣਾਉਣ ਦੇ ਵਿੱਚ ਅਸਫਲ ਰਹੇਗੀ। ਉਹਨਾਂ ਕਿਹਾ ਕਿ ਮਹਿਜ ਮੰਤਰਾਲੇ ਬਦਲਣ ਨਾਲ ਕੋਈ ਬਹੁਤਾ ਫਰਕ ਨਹੀਂ ਆਉਣਾ ਤੇ ਮੂਲ ਨਿਵਾਸੀਆਂ ਦੇ ਮਾਮਲੇ ਵਿੱਚ ਠੋਸ ਕਦਮ ਚੁੱਕੇ ਜਾਣ ਦੀ ਜ਼ਰੂਰਤ ਹੈ। I want to talk about our priorities and some of the things that we want to see this new cabinet work on right away. From the beginning, we've said we believe in this pandemic, we need to continue supports for people, and we want to see this government reconsider the abrupt cutting off of supports when it comes to the CRB. There are still hundreds of thousands of Canadians that cannot get back to work, whose sectors are still shut down, who are unable to go back to their previous jobs, and they need help. And to cut off the supports while we're still in the pandemic was a wrong decision, and we're going to continue to put pressure on this government to reconsider that decision, particularly in light of the fact there hasn't been changes done to EI, so that folks that do not qualify for EI will still not have support. So we want to see changes to allow for self-employed and gig workers to have some social support, a social safety net. And right now that doesn't exist. And what was there is being removed. So that's a concern. Friday is the deadline for this government to decide whether or not they're going to appeal the Canadian Human Rights Tribunal decision that found that the Canadian government willfully and recklessly discriminated against Indigenous kids. The government has appealed that decision. They've lost that court decision. Now they've got a decision to further appeal it. And we're saying very clearly this government should stop fighting Indigenous kids in court. That is a wrong thing to do. Instead, they should comply with the Canadian Human Rights Tribunal decision and work on solving the problem with Indigenous communities. Solve the problem, stop fighting them in court, invest in the solutions. And we're fast approaching to the COP 2021. We want to see real commitments to fighting the climate crisis, and those are some key priorities that we want. When it comes to the cabinet shuffle, we know that there are serious problems in the Canadian military, and we want to see results. For 6 years, this Liberal government and Justin Trudeau have been sitting on the Deschamps report, which said very clearly there needs to be an independent process for women to bring forward serious concerns. That has not happened in 6 years. The climate of violence against women, sexual harassment continues, and sexual misconduct continues. Women are being told very clearly, even if you raise a concern, even if it makes it to the highest office, nothing is done. That sends a very chilling message to women, not just in the military, but across Canada,
That has to end. They have to fix that problem. Again, with Indigenous, with the Indigenous ministries, we have seen this government fail when it comes to clean drinking water, stopping fighting Indigenous kids in court. They need to change that approach. That's the biggest concern. And we want to see actions on really solving these problems, delivering real justice. And that's what we're looking for. ਹੁਣ ਸਰਕਾਰ ਦੀਆਂ ਤਰਜੀਹਾਂ ਦੇ ਵਿੱਚ ਕਨਵਰਜਨ ਥੈਰੇਪੀ ਤੇ ਪਾਬੰਦੀ ਲਗਾਉਣਾ, ਫੈਡਰਲ ਵਰਕਰਸ ਦੇ ਲਈ 10 ਦਿਨਾਂ ਦੀ ਪੇਡ ਸਿਕ ਲੀਵ ਤੇ $10 ਪ੍ਰਤੀ ਦਿਨ ਵਾਲੇ ਚਾਈਲਡ ਕੇਅਰ ਪ੍ਰੋਗਰਾਮ ਸਮਝੌਤੇ ਲਈ ਸੂਬਾ ਸਰਕਾਰਾਂ ਨੂੰ ਰਜ਼ਾਮੰਦ ਕਰਨਾ। ਸਾਰੀਆਂ ਪਾਰਟੀਆਂ ਹੀ ਇਸ ਦੇ ਹੱਕ ਵਿੱਚ ਹਨ। ਕਨਵਰਜਨ ਥੈਰੇਪੀ ਦੇ ਬਾਬਤ ਬਿੱਲ ਹਾਊਸ ਆਫ ਕਾਮਨਸ ਦੇ ਵਿੱਚ ਪਾਸ ਆਲਰੇਡੀ ਹੋ ਗਿਆ ਸੀ, ਪਰ ਅਗਸਤ ਦੇ ਵਿੱਚ ਚੋਣਾਂ ਦਾ ਐਲਾਨ ਹੋਣ ਕਰਕੇ ਇਹ ਸੈਨੇਟ ਵਿੱਚ ਹੀ ਅਟਕ ਗਿਆ ਸੀ। ਇਸ ਬਿੱਲ ਰਾਹੀਂ ਬੱਚਿਆਂ ਤੇ ਬਾਲਗਾਂ ਦੇ ਉਹਨਾਂ ਦੇ ਲਿੰਗਕ ਝੁਕਾਅ ਨੂੰ ਬਦਲਣ ਦੇ ਮਕਸਦ ਦੇ ਨਾਲ ਜਬਰਨ ਲਿੰਗ ਪਰਿਵਰਤਨ ਨੂੰ ਅਪਰਾਧਿਕ ਸ਼੍ਰੇਣੀ ਵਿੱਚ ਸ਼ਾਮਿਲ ਕੀਤਾ ਜਾਣਾ ਹੈ। ਸਤੰਬਰ ਵਿੱਚ ਹੋਈਆਂ ਫੈਡਰਲ ਚੋਣਾਂ ਵਿੱਚ ਲਿਬਰਲ ਪਾਰਟੀ ਦੀ ਘੱਟ ਗਿਣਤੀ ਸਰਕਾਰ ਬਣੀ ਹੈ, ਯਾਨੀ ਪਾਰਲੀਮੈਂਟ ਦੇ ਵਿੱਚ ਕਾਨੂੰਨ ਪਾਸ ਕਰਵਾਉਣ ਦੇ ਲਈ ਸਰਕਾਰ ਨੂੰ ਵਿਰੋਧੀ ਧਿਰ ਦੇ ਸਮਰਥਨ ਦੀ ਵੀ ਜ਼ਰੂਰਤ ਹੋਵੇਗੀ। ਐਨਡੀਪੀ ਨੇ ਇਹ ਕਹਿ ਦਿੱਤਾ ਕਿ ਅਸੀਂ ਰਲ ਕੇ ਕੰਮ ਕਰਨ ਲਈ ਤਿਆਰ ਹਾਂ, ਪਰ ਜੇ ਕੈਨੇਡੀਅਨਸ ਦੇ ਦਿਲ ਦਿਖਾਉਣ ਦੀ ਗੱਲ ਹੋਈ, ਕੈਨੇਡੀਅਨਸ ਦੇ ਵਿਰੋਧ ਦੀ ਗੱਲ ਹੋਈ ਤਾਂ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਵੋਟ ਨਹੀਂ ਪਾਵਾਂਗੇ, ਅਸੀਂ ਵੀ ਵਿਰੋਧਤਾ ਕਰਾਂਗੇ। ਕੰਜ਼ਰਵੇਟਿਵਸ ਆਲਰੇਡੀ ਵਿਰੋਧੀ ਪਾਰਟੀ ਹੈ, ਪਰ ਵਿਰੋਧੀ ਪਾਰਟੀ ਕਿਸੇ ਨਾ ਕਿਸੇ ਬਿੱਲ ਉੱਤੇ ਰਜ਼ਾਮੰਦ ਜ਼ਰੂਰ ਹੁੰਦੀ ਹੈ। ਬਲੌਕ ਕਿਬੈਕਵਾ ਵੀ ਬਹੁਤ ਸਾਰੀਆਂ ਗੱਲਾਂ ਦੇ ਉੱਤੇ ਲਿਬਰਲ ਸਰਕਾਰ ਦੇ ਹੱਕ ਦੇ ਵਿੱਚ ਵੋਟ ਪਾਉਂਦਾ, ਪਰ ਬਹੁਤ ਗੱਲਾਂ ਦੇ ਉੱਤੇ ਲਿਬਰਲ ਸਰਕਾਰ ਦੇ ਹੱਕ ਦੇ ਵਿੱਚ ਉਹਨਾਂ ਦੀ ਵੋਟ ਨਹੀਂ ਜਾਂਦੀ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਹੀਂ ਹੋ ਸਕਦਾ ਕਿ ਕੋਈ ਸਰਕਾਰ ਬਿੱਲ ਨਾ ਪਾਸ ਕਰਵਾ ਕੇ ਇਹ ਸਰਕਾਰ ਡੇਗ ਦੇਵੇ, ਕਿਉਂਕਿ ਆਲਰੇਡੀ 2 ਸਾਲਾਂ ਦੇ ਬਾਅਦ ਚੋਣਾਂ ਦਾ ਸਾਹਮਣਾ ਹੋਇਆ, ਪੈਂਡੈਮਿਕ ਦੇ ਦੌਰਾਨ ਚੋਣਾਂ ਦਾ ਸਾਹਮਣਾ ਹੋਇਆ, ਚੌਥੀ ਵੇਵ ਦੇ ਦੌਰਾਨ ਚੋਣਾਂ ਦਾ ਸਾਹਮਣਾ ਹੋਇਆ। ਹੁਣ ਕੋਈ ਵੀ ਪਾਰਟੀ ਅਜਿਹੀ ਸਥਿਤੀ ਵਿੱਚ ਨਹੀਂ ਹੈ ਕਿ ਪਹਿਲਾਂ ਇਲੈਕਸ਼ਨ ਕਾਲ ਕੀਤੀਆਂ ਜਾਣ। ਇਹ ਹੋ ਸਕਦਾ ਹੈ ਕਿ 2024 ਜੇ 22 ਤੇ 23 ਦੀ ਗੱਲ ਕਰੀਏ, 23 ਦੇ ਵਿੱਚ ਚੋਣਾਂ ਹੋਣ ਜਾਂ 24 ਦੇ ਵਿੱਚ ਚੋਣਾਂ ਹੋਣ, ਜਾਂ 4 ਸਾਲ ਹੀ ਇਹ ਪਾਰਟੀ ਆਪਣਾ ਕੰਮ ਕਰੇ, ਜਾਂ 4 ਸਾਲ ਹੀ ਲਿਬਰਲਸ ਆਪਣੀ ਸਰਕਾਰ ਜਿਹੜੀ ਹੈ ਚਲਾਵੇ ਤੇ ਨਾਲ ਦੂਜੀ ਪਾਰਟੀ ਦਾ ਸਾਥ ਲੈ ਕੇ ਇਹ ਸਰਕਾਰ ਚੱਲ ਸਕਦੀ ਹੈ। ਪਰ ਤਰਜੀਹਾਂ ਦੀ ਗੱਲ ਕਰੀਏ, ਇਕੋਨਮੀ ਨੂੰ ਬਲੈਕ ਔਨ ਟਰੈਕ ਲੈ ਕੇ ਆਉਣਾ, ਕੋਵਿਡ ਦੇ ਨਾਲ ਨਜਿੱਠਣਾ, ਘਰਾਂ ਦੀਆਂ ਕੀਮਤਾਂ ਦੇ ਵਿੱਚ ਇਜ਼ਾਫਾ ਤੇ ਹੋਰ ਬਹੁਤ ਸਾਰੇ ਪ੍ਰੋਮਿਸਿਸ ਜਿਹੜੇ ਕੀਤੇ ਗਏ ਨੇ। ਹੁਣ ਦੇਖਣਾ ਹੋਵੇਗਾ ਕਿ ਦੂਜੀਆਂ ਸਰਕਾਰਾਂ ਨਾਲ ਮਿਲ ਕੇ ਕਿਸ ਤਰ੍ਹਾਂ ਕੰਮ ਕਰਦੀਆਂ ਨੇ, ਕਿਸ ਤਰ੍ਹਾਂ ਦੇ ਨਾਲ ਬਿੱਲ ਪਾਸ ਹੁੰਦੇ ਨੇ ਤੇ ਕੈਨੇਡੀਅਨਸ ਦੀ ਜ਼ਿੰਦਗੀ ਕਿਸ ਤਰ੍ਹਾਂ ਦੇ ਨਾਲ ਆਸਾਨ ਹੁੰਦੀ ਹੈ। ਸਰਕਾਰ ਬਾਕੀ ਪਾਰਟੀਆਂ ਦੇ ਨਾਲ ਮਿਲ ਕੇ ਕੰਮ ਕਰਨ ਦੇ ਲਈ ਤਿਆਰ ਤਾਂ ਹੈ, ਜਿਸ ਵਿੱਚ ਕੋਵਿਡ ਬੈਨੀਫਿਟ ਪ੍ਰੋਗਰਾਮ ਵਿੱਚ ਵਾਧਾ ਕੀਤਾ ਜਾਣਾ ਵਿਸ਼ੇਸ਼ ਤੌਰ ਤੇ ਸ਼ਾਮਿਲ ਹੈ। ਕੋਵਿਡ ਬੈਨੀਫਿਟ ਪ੍ਰੋਗਰਾਮ ਆਲਰੇਡੀ ਖਤਮ ਹੋ ਗਏ ਨੇ, ਸਮਾਪਤ ਹੋ ਗਏ ਨੇ, ਪਰ ਬਹੁਤ ਘੱਟ ਪ੍ਰੋਗਰਾਮ ਜਿਹੜੇ ਅਜੇ ਵੀ ਚੱਲਦੇ ਹੋਣਗੇ, ਰਿਸਟ੍ਰਿਕਸ਼ਨਸ ਦੇ ਨਾਲ ਚੱਲਦੇ ਹੋਣਗੇ, ਜਿੰਦੇ ਵਿੱਚ ਸਬੂਤ ਵੀ ਪੇਸ਼ ਕਰਨੇ ਹੋਣਗੇ, ਜਿਸ ਦੇ ਵਿੱਚ ਤੁਹਾਨੂੰ ਦੱਸਣਾ ਵੀ ਹੋਵੇਗਾ ਕਿ ਕਿਉਂ ਤੁਹਾਨੂੰ ਬੈਨੀਫਿਟ ਚਾਹੀਦੇ ਨੇ। ਸੋ ਸਰਕਾਰ ਜਿਹੜੀ ਹੈ ਉਹ ਹੈਲਪ ਕਰਨ ਦੇ ਲਈ ਅੱਗੇ ਆ ਰਹੀ ਹੈ, ਮਦਦ ਕਰਨ ਦੇ ਲਈ ਅੱਗੇ ਆ ਰਹੀ ਹੈ, ਪਰ ਬਹੁਤ ਹੀ ਘੱਟ ਰੀਜ਼ਨ ਜਿਹੜੇ ਨੇ ਉਹ ਐਕਸੈਪਟ ਕੀਤੇ ਜਾਣਗੇ, ਬਹੁਤ ਹੀ ਘੱਟ ਚੀਜ਼ਾਂ ਜਿਹੜੀਆਂ ਐਕਸੈਪਟ ਕੀਤੀਆਂ ਜਾਣਗੀਆਂ। ਹਰ ਕਿਸੇ ਦੇ ਲਈ ਇਹ ਮਦਦ ਅਵੇਲੇਬਲ ਨਹੀਂ ਹੋਏਗੀ, ਜਿਸ ਨੂੰ ਮਦਦ ਚਾਹੀਦੀ ਹੋਏਗੀ ਉਸ ਲਈ ਅਵੇਲੇਬਲ ਹੋਏਗੀ। ਪਰ ਇਕੋਨਮੀ ਕਿਸ ਤਰ੍ਹਾਂ ਬੈਕ ਔਨ ਟਰੈਕ ਆਉਂਦੀ ਹੈ, ਕਿਸ ਤਰ੍ਹਾਂ ਨੌਕਰੀਆਂ ਦੇ ਵਿੱਚ ਇਜ਼ਾਫਾ ਹੁੰਦਾ, ਕਿਸ ਤਰ੍ਹਾਂ ਦੇ ਨਾਲ ਲਿਬਰਲ ਸਰਕਾਰ ਸਰਵਾਈਵ ਕਰਦੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਨਵਾਂ ਮੰਤਰੀ ਮੰਡਲ ਕੰਮ ਕਰਦਾ, ਇਸ ਬਾਰੇ ਦੇਖਣਾ ਹੋਵੇਗਾ। ਅਸੀਂ ਇਨਫੋਰਮੇਸ਼ਨ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ। ਦੇਖਦੇ ਰਹੋ ਸਾਂਝਾ ਟੀਵੀ ਤੇ ਮੈਨੂੰ ਅਰਸ਼ਦੀਪ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।